ਤੁਹਾਡੀ ਆਪਣੇ ਬੱਚੇ ਨਾਲ ਉਮਰ ਭਰ ਦੇ ਰਿਸ਼ਤੇ ਦੀ ਸ਼ੁਰੂਆਤ ਉਸਨੂੰ ਖਵਾਉਣ ਪਿਆਉਣ ਨਾਲ ਸ਼ੁਰੂ ਹੁੰਦੀ ਹੈ। ਨਵੇਂ ਮਾਪਿਆਂ ਲਈ ਆਪਣੇ ਬੱਚੇ ਨੂੰ ਖਵਾਉਣ ਪਿਆਉਣ ਦੀ ਜਾਣਕਾਰੀ ਹੋਣ ਨਾਲ ਨਾ ਸਿਰਫ ਇਹ ਸਮਾਂ ਖਾਸ ਬਣ ਜਾਵੇਗਾ, ਇਹ ਤੁਹਾਡੀ ਦੋਵਾਂ ਲਈ ਇੱਕ ਸਕਾਰਾਤਮਕ ਅਨੁਭਵ ਹੋਵੇਗਾ। ਇਸ ਗੱਲ ਦੀ ਸਮਝ ਹੋਣ ਨਾਲ ਕਿ ਤੁਸੀਂ ਆਪਣੇ ਬੱਚੇ ਨੂੰ ਕਦੋਂ ਅਤੇ ਕੀ ਖੁਰਾਕ ਦੇਣੀ ਹੈ ਯਕੀਨੀ ਬਣਾਇਆ ਜਾ ਸਕਦਾ ਹੈ ਕਿ ਤੁਹਾਡੇ ਬੱਚੇ ਦਾ ਸਹੀ ਤਰੀਕੇ ਨਾਲ ਵਾਧਾ ਅਤੇ ਵਿਕਾਸ ਹੋਵੇ। ਇਸ ਵੀਡੀਓ ਵਿੱਚ ਦਿੱਤੀ ਜਾਣਕਾਰੀ ਸਿਹਤਮੰਦ ਅਤੇ ਪੂਰੇ ਸਮੇਂ 'ਤੇ ਪੈਦਾ ਹੋਏ ਬੱਚਿਆਂ 'ਤੇ ਲਾਗੂ ਹੁੰਦੀ ਹੈ। ਜੋ ਬੱਚੇ ਪੂਰੇ ਸਮੇਂ ਤੋਂ ਪਹਿਲਾਂ ਪੈਦਾ ਹੋਏ ਜਾਂ ਜਿਨ੍ਹਾਂ ਬੱਚਿਆਂ ਨੂੰ ਕੋਈ ਖਾਸ ਸਿਹਤ ਸਮੱਸਿਆਵਾਂ ਹਨ, ਜੇ ਉਹਨਾਂ ਦੇ ਮਾਪਿਆਂ ਦੇ ਆਪਣੇ ਬੱਚੇ ਨੂੰ ਖੁਰਾਕ ਦੇਣ ਸੰਬੰਧੀ ਕੋਈ ਸਵਾਲ ਹਨ, ਤਾਂ ਆਪਣੇ ਡਾਕਟਰ ਜਾਂ ਇੱਕ ਰਜਿਸਟਰਡ ਡਾਇਟੀਸ਼ੀਅਨ ਨਾਲ ਵਿਚਾਰ ਕਰਨ। ਜਦੋਂ ਤੁਹਾਡਾ ਬੱਚਾ 9 ਤੋਂ 12 ਮਹੀਨੇ ਦੀ ਉਮਰ ਦਾ ਹੋ ਜਾਂਦਾ ਹੈ ਤਾਂ ਤੁਸੀਂ ਉਸਨੂੰ ਹੋਮੋਜਨਾਈਜ਼ ਜਾਂ ਗਾਂ ਦਾ ਪੂਰੇ ਫੈਟ ਵਾਲਾ ਪਾਸਚਰਾਈਜ਼ਡ ਦੁੱਧ ਪੇਸ਼ ਕਰ ਸਕਦੇ ਹੋ। ਜੇਕਰ ਤੁਸੀਂ ਹਲੇ ਵੀ ਆਪਣਾ ਦੁੱਧ ਦੇ ਰਹੇ ਹੋ ਤਾਂ ਤੁਹਾਨੂੰ ਆਪਣੇ ਬੱਚੇ ਦੀ ਖੁਰਾਕ ਵਿੱਚ ਗਾਂ ਦਾ ਦੁੱਧ ਸ਼ਾਮਿਲ ਕਰਨ ਦੀ ਲੋੜ ਨਹੀਂ ਹੈ। 9 ਤੋਂ 12 ਮਹੀਨੇ ਦੀ ਉਮਰ ਤੋਂ ਪਹਿਲਾਂ ਗਾਂ ਦਾ ਦੁੱਧ ਦੇਣ ਦੀ ਸਲਾਹ ਨਹੀਂ ਦਿੱਤੀ ਜਾਂਦੀ ਕਿਉਂਕਿ ਗਾਂ ਦੇ ਦੁੱਧ ਵਿੱਚ ਪ੍ਰੋਟੀਨ ਦੀ ਮਾਤਰਾ ਜ਼ਿਆਦਾ ਅਤੇ ਆਇਰਨ ਦੀ ਘੱਟ ਹੁੰਦੀ ਹੈ, ਜਿਸ ਕਾਰਨ 9 ਮਹੀਨੇ ਤੋਂ ਘੱਟ ਦੇ ਬੱਚਿਆਂ ਲਈ ਇਸ ਨੂੰ ਹਜ਼ਮ ਕਰਨਾ ਔਖਾ ਹੋ ਜਾਂਦਾ ਹੈ। ਜਦੋਂ ਬੱਚੇ ਨੂੰ ਗਾਂ ਦਾ ਦੁੱਧ ਦੇਣਾ ਸ਼ੁਰੂ ਕਰਨ ਲੱਗੇ ਹੋ ਤਾਂ ਯਕੀਨੀ ਬਣਾਓ ਕਿ ਹੋਮੋਜਨਾਈਜ਼ ਜਾਂ 3% ਦੁੱਧ ਵਰਤਿਆ ਜਾਵੇ। ਹੋਮੋਜਨਾਈਜ਼ ਦੁੱਧ ਵਿੱਚ ਤੁਹਾਡੇ ਬੱਚੇ ਦੇ ਤੇਜ਼ੀ ਨਾਲ ਵਾਧੇ ਅਤੇ ਵਿਕਾਸ ਲਈ ਲੋੜੀਂਦੇ ਵਾਧੂ ਫੈਟ ਅਤੇ ਕੈਲੋਰੀਜ਼ ਹੁੰਦੇ ਹਨ। ਤੁਹਾਡੇ ਬੱਚੇ ਨੂੰ ਹੋਮੋਜਨਾਈਜ਼ ਦੁੱਧ ਪੀਣ ਦੀ ਲੋੜ ਹੈ ਜਦੋਂ ਤੱਕ ਕਿ ਉਹ 2 ਸਾਲ ਦਾ ਨਹੀਂ ਹੋ ਜਾਂਦਾ। ਜਦੋਂ ਬੱਚੇ 2 ਸਾਲ ਦੇ ਹੋ ਜਾਂਦੇ ਹਨ ਤਾਂ ਉਹਨਾਂ ਦਾ ਵਧਣਾ ਜ਼ਰਾ ਹੌਲੀ ਹੋ ਜਾਂਦਾ ਹੈ, ਸੋ ਸਲਾਹ ਦਿੱਤੀ ਜਾਂਦੀ ਹੈ ਕਿ ਉਦੋਂ ਉਹਨਾਂ ਨੂੰ ਘੱਟ ਫੈਟ ਵਾਲੇ ਦੁੱਧ ਜਿਵੇਂ ਕਿ 2% ਜਾਂ 1% ਜਾਂ ਸਕਿਮ ਮਿਲਕ ਦਿਓ। ਫੋਰਟੀਫਾਈਡ ਚੀਜ਼ਾਂ ਜਿਵੇਂ ਕਿ ਸੋਇਆ ਜਾਂ ਰਾਈਸ ਮਿਲਕ ਵਿੱਚ ਤੁਹਾਡੇ ਬੱਚੇ ਦੇ ਵਾਧੇ ਲਈ ਲੋੜੀਂਦੇ ਫੈਟ ਅਤੇ ਕੈਲੋਰੀਜ਼ ਨਹੀਂ ਹੁੰਦੇ, ਅਤੇ ਇਸ ਲਈ 2 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਲਈ ਇਹਨਾਂ ਦੀ ਸਲਾਹ ਨਹੀਂ ਦਿੱਤੀ ਜਾਂਦੀ। 1 ਸਾਲ ਤੋਂ ਘੱਟ ਉਮਰ ਦੇ ਬੱਚੇ ਨੂੰ ਜੂਸ ਦੇਣਾ ਜ਼ਰੂਰੀ ਨਹੀਂ ਹੈ। ਸਮਾਂ ਆਉਣ 'ਤੇ ਵਿਭਿੰਨ ਕਿਸਮ ਦੇ ਸਹੀ ਘਣਤਾ ਵਿੱਚ ਤਿਆਰ ਕਰਕੇ ਦਿੱਤੇ ਫਲ ਅਤੇ ਸਬਜ਼ੀਆਂ ਖਾਣ ਨਾਲ ਉਸਨੂੰ ਲੋੜੀਂਦੇ ਵਿਟਾਮਿਨ ਅਤੇ ਮਿਨਰਲ ਮਿਲ ਜਾਣਗੇ। ਅਤੇ ਜੇ ਫਿਰ ਵੀ ਤੁਸੀਂ ਆਪਣੇ ਬੱਚੇ ਨੂੰ ਜੂਸ ਦੇਣਾ ਚਾਹੁੰਦੇ ਹੋ ਤਾਂ ਇਹਨਾਂ ਗੱਲਾਂ ਨੂੰ ਧਿਆਨ ਵਿੱਚ ਰੱਖੋ। ਪਹਿਲੀ ਗੱਲ ਇਹ ਕਿ ਤੁਸੀਂ ਆਪਣੇ ਬੱਚੇ ਨੂੰ ਜੂਸ ਉਦੋਂ ਦੇਣਾ ਸ਼ੁਰੂ ਕਰੋ ਜਦੋਂ ਤੁਸੀਂ ਉਸਨੂੰ ਵਿਭਿੰਨ ਕਿਸਮ ਦੇ ਫਲ ਅਤੇ ਸਬਜ਼ੀਆਂ ਖਾਣ ਲਾ ਦਿੱਤਾ ਹੈ। ਇਸ ਦਾ ਅਰਥ ਹੋਇਆ ਕਿ ਤੁਹਾਡਾ ਬੱਚਾ ਕਮ ਸੇ ਕਮ 6 ਮਹੀਨੇ ਦਾ ਹੋਵੇ ਜਾਂ ਉਸ ਤੋਂ ਵੱਧ। ਅਗਲੀ ਗੱਲ ਇਹ ਕਿ ਤੁਸੀਂ ਆਪਣੇ ਬੱਚੇ ਨੂੰ 100% ਵਾਲਾ ਜੂਸ ਦਿਓ ਜਿਸ ਵਿੱਚ ਕੋਈ ਮਿੱਠਾ ਨਾ ਰਲਾਇਆ ਹੋਵੇ। ਤੁਹਾਨੂੰ ਆਪਣੇ ਬੱਚੇ ਨੂੰ ਉਹਨਾਂ ਜੂਸਾਂ ਨੂੰ ਦੇਣ ਦੀ ਸਲਾਹ ਨਹੀਂ ਦਿੱਤੀ ਜਾਂਦੀ ਜਿਹੜੇ ਕਿਸੇ ਪਦਾਰਥ ਦੇ ਪਾਊਡਰ ਤੋਂ ਬਣੇ ਹੋਣ ਜਾਂ ਜਿਨ੍ਹਾਂ 'ਤੇ ਬੈਵਰੇਜ, ਬਲੈਂਡ ਡਰਿੰਕ ਜਾਂ ਪੰਚ ਲਿਖਿਆ ਹੋਵੇ। ਉਹਨਾਂ ਜੂਸਾਂ ਨੂੰ ਚੁਣੋ ਜਿਨ੍ਹਾਂ 'ਤੇ 100% ਅਨਸਵੀਟਨ ਜੂਸ ਲਿਖਿਆ ਹੋਵੇ। ਅਖੀਰ ਵਿੱਚ ਆਪਣੇ ਬੱਚੇ ਨੂੰ ਕੋਈ ਵੀ ਜੂਸ ਦੇਣ ਲਈ ਇੱਕ ਛੋਟੇ ਕੱਪ ਦੀ ਵਰਤੋਂ ਕਰੋ। ਹੈਲਥ ਕੈਨੇਡਾ ਦੀ ਸਲਾਹ ਹੈ ਕਿ ਕਿਸੇ ਵੀ ਹਾਲਤ ਵਿੱਚ ਜੂਸ ਦੀ ਮਾਤਰਾ 1 ਦਿਨ ਵਿੱਚ ਅੱਧੇ ਕੱਪ ਤੱਕ ਹੀ ਸੀਮਿਤ ਰੱਖੋ। ਜੇ ਤੁਸੀਂ ਆਪਣੇ ਬੱਚਿਆਂ ਨੂੰ ਇਸ ਤੋਂ ਜ਼ਿਆਦਾ ਜੂਸ ਪੀਣ ਦਿੰਦੇ ਹੋ ਤਾਂ ਉਹਨਾਂ ਦਾ ਪੇਟ ਜੂਸ ਨਾਲ ਹੀ ਭਰ ਜਾਂਦਾ ਹੈ ਅਤੇ ਉਹ ਮਾਂ ਦਾ ਦੁੱਧ ਅਤੇ ਹੋਰ ਪੋਸ਼ਕ ਤੱਤ ਘੱਟ ਲੈਂਦੇ ਹਨ। ਬੇਬੀ ਬੋਟਲ ਵਿੱਚ ਜੂਸ ਪਾ ਕੇ ਦੇਣ ਦੀ ਸਲਾਹ ਨਹੀਂ ਦਿੱਤੀ ਜਾਂਦੀ। ਬੋਟਲ ਵਿੱਚ ਜੂਸ ਦੇਣ ਨਾਲ ਬੱਚਿਆਂ ਦੇ ਦੰਦ ਖਰਾਬ ਹੋਣ ਦੀ ਸਮੱਸਿਆ ਹੋ ਸਕਦੀ ਹੈ। ਮਾਂ ਦੇ ਦੁੱਧ ਅਤੇ ਚੰਗੀ ਤਰ੍ਹਾਂ ਤਿਆਰ ਕੀਤੇ ਫਾਰਮੂਲੇ ਵਿੱਚ ਬੱਚੇ ਦੀ ਪਿਆਸ ਬੁਝਾਉਣ ਲਈ ਅਤੇ ਉਹਨਾਂ ਦੇ ਸਰੀਰ ਵਿੱਚ ਲੋੜੀਂਦਾ ਪਾਣੀ ਕਾਇਮ ਰੱਖਣ ਲਈ ਪੂਰਾ ਪਾਣੀ ਹੁੰਦਾ ਹੈ। ਸੋ ਜਦੋਂ ਪਾਣੀ ਦੀ ਗੱਲ ਹੁੰਦੀ ਹੈ ਤਾਂ ਇਸ ਦਾ ਅਰਥ ਹੋਇਆ ਕਿ ਤੁਹਾਡੇ ਬੱਚੇ ਨੂੰ ਹੋਰ ਪਾਣੀ ਦੇਣ ਦਾ ਫਿਕਰ ਨਾ ਕਰੋ, ਇਸ ਦੀ ਕੋਈ ਲੋੜ ਨਹੀਂ ਹੈ। ਜਿਹੜੇ ਮਾਪਿਆਂ ਨੇ ਫਿਰ ਵੀ ਬੱਚੇ ਨੂੰ ਪਾਣੀ ਪਿਆਉਣ ਦਾ ਫੈਸਲਾ ਕੀਤਾ ਹੈ ਉਹ ਇਸ ਨੂੰ ਬਹੁਤ ਥੋੜ੍ਹੀ ਮਾਤਰਾ ਵਿੱਚ ਪਿਆਉਣ। ਜੂਸ ਦੀ ਤਰ੍ਹਾਂ ਵਾਧੂ ਪਾਣੀ ਵੀ ਬੱਚੇ ਦੇ ਪੇਟ ਨੂੰ ਭਰ ਦਿੰਦਾ ਹੈ ਅਤੇ ਮਾਂ ਦੇ ਦੁੱਧ ਅਤੇ ਪੋਸ਼ਕ ਭੋਜਨ ਜੋ ਕਿ ਵਾਧੇ ਅਤੇ ਵਿਕਾਸ ਲਈ ਲੋੜੀਂਦੇ ਹਨ ਅਤੇ ਹਜ਼ਮ ਹੋਣ ਵਿੱਚ ਰੁਕਾਵਟ ਬਣਦਾ ਹੈ। ਬੱਚਿਆਂ ਲਈ ਉਹਨਾਂ ਪੀਣ ਵਾਲੇ ਤਰਲ ਪਦਾਰਥਾਂ ਦੀ ਸਲਾਹ ਨਹੀਂ ਦਿੱਤੀ ਜਾਂਦੀ ਜਿਨ੍ਹਾਂ ਵਿੱਚ ਕੈਫੀਨ, ਨਕਲੀ ਮਿੱਠਾ ਜਾਂ ਜੜੀਆਂ ਬੂਟੀਆਂ ਪਾਈਆਂ ਹੋਣ।
ਸੋ ਯਾਦ ਰਹੇ, ਤੁਸੀਂ ਆਪਣੇ ਬੱਚੇ ਨੂੰ 9 ਤੋਂ 12 ਮਹੀਨੇ ਦੀ ਉਮਰ ਦੇ ਵਿਚਕਾਰ ਹੋਮੋਜਨਾਈਜ਼ ਦੁੱਧ ਸ਼ੁਰੂ ਕਰ ਸਕਦੇ ਹੋ। ਹੋਮੋਜਨਾਈਜ਼ ਦੁੱਧ ਤੁਹਾਡੇ ਬੱਚੇ ਨੂੰ 2 ਸਾਲ ਦੀ ਉਮਰ ਤੱਕ ਦੇਣ ਦੀ ਲੋੜ ਹੈ। ਹੋਰ ਤਰਲ ਜਿਵੇਂ ਕਿ ਜੂਸ ਅਤੇ ਪਾਣੀ ਤੁਹਾਡੇ ਬੱਚੇ ਨੂੰ ਦੇਣੇ ਕੋਈ ਜ਼ਰੂਰੀ ਨਹੀਂ ਹੈ।